गुड मॉर्निंग एवरीवन। ਅੱਜ ਅਸੀਂ ਜਾ ਰਹੇ ਹਾਂ ਵਰਮੌਂਟ ਯਾ ਸੋ ਬਰਲਿੰਗਟਨ ਵਿੱਚ ਅਸੀਂ ਰਹਿੰਦੇ ਹਾਂ ਮੈਸੈਚੂਸੇਟਸ ਵਿੱਚ ਤੇ ਇਹ ਬਰਲਿੰਗਟਨ ਜਿਹੜਾ ਹੈ ਵਰਮੌਂਟ ਵਿੱਚ ਵੀ ਹੈਗਾ ਹੈ। ਸੋ ਸਾਡੇ ਨਾਲ ਹੀ ਸਟੇਟ ਪੈਂਦੀ ਹੈ ਵਰਮੌਂਟ। ਅਸੀਂ ਉੱਥੇ ਜਾ ਰਹੇ ਹਾਂ ਅੱਜ ਤੇ ਬਰਲਿੰਗਟਨ ਸਟੇ ਕਰਾਂਗੇ। ਪਰ ਬਰਲਿੰਗਟਨ ਵਰਮੌਂਟ ਤੋਂ ਪਹਿਲਾਂ ਇੱਕ ਟਾਊਨ ਆਉਂਦਾ ਹੈ ਸਟੋ। ਅਸੀਂ ਸਟੋ ਰੁਕਾਂਗੇ ਤੇ ਉੱਥੇ ਘੁੰਮਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਉੱਥੇ ਕੀ ਕਰ ਰਹੇ ਹਾਂ। ਹਾਂਜੀ ਅਸੀਂ ਹੁਣ ਪਹੁੰਚ ਗਏ ਹਾਂ ਸਟੋ ਵਰਮੌਂਟ। ਇੱਥੋਂ ਸਿੱਧਾ ਅਸੀਂ ਜਾ ਰਹੇ ਹਾਂ ਹੁਣ ਵਿਜ਼ਿਟਰ ਸੈਂਟਰ। ਉੱਥੇ ਸਾਰੀ ਇਨਫੋਰਮੇਸ਼ਨ ਲੈ ਕੇ ਫਿਰ ਅੱਗੇ ਅਸੀਂ ਆਪਣਾ ਟ੍ਰਿਪ ਪਲਾਨ ਕਰਾਂਗੇ। ਇਹ ਆ ਗਿਆ ਜੀ ਸਟੋ ਦਾ ਵਿਜ਼ਿਟਰ ਸੈਂਟਰ। ਹਾਂਜੀ ਸਟੋ ਪਹੁੰਚ ਗਏ ਹੁਣ ਅਸੀਂ। ਹੁਣ ਬਸ ਅਸੀਂ ਗੱਡੀ ਪਾਰਕ ਕਰ ਦਿੱਤੀ ਹੈ ਐਂਡ ਵਾਕ ਕਰ ਰਹੇ ਹਾਂ ਇੱਧਰ ਵਿਜ਼ਿਟਰ ਸੈਂਟਰ ਵੱਲ। ਹੁਣ ਬੈਠ ਕੇ ਵਿਜ਼ਿਟਰ ਸੈਂਟਰ ਪਲਾਨ ਬਣ ਰਿਹਾ ਮੈਪ ਦੇਖ ਕੇ ਕਿ ਅਸੀਂ ਕਿੱਥੇ ਕਿੱਥੇ ਜਾ ਸਕਦੇ ਹਾਂ ਤੇ ਕੀ ਕਰ ਸਕਦੇ ਹਾਂ ਇੱਥੇ ਸਟੋਰ ਦੇ ਵਿੱਚ। ਹਾਂਜੀ ਵਿਜ਼ਿਟਰ ਸੈਂਟਰ ਤੋਂ ਅਸੀਂ ਇਨਫੋਰਮੇਸ਼ਨ ਲੈ ਲਈ ਹੈ। ਪਹਿਲਾਂ ਅਸੀਂ ਘਰੋਂ ਚੱਲਣ ਤੋਂ ਪਹਿਲਾਂ ਵੀ ਥੋੜ੍ਹਾ ਦੇਖ ਲਿਆ ਸੀ ਅਸੀਂ ਕੀ ਕਰ ਸਕਦੇ ਹਾਂ, ਪਰ ਅਸੀਂ ਉਹਨਾਂ ਦੇ ਨਾਲ ਕਨਫਰਮ ਕਰ ਲਿਆ ਹੈ ਕਿ ਕਿਹੜੇ ਚੀਜ਼ਾਂ ਅਸੀਂ ਥੋੜ੍ਹੀ ਦੇਰ ਵਿੱਚ ਦੇਖ ਸਕਦੇ ਹਾਂ। ਸੋ ਹੁਣ ਅਸੀਂ ਜਾ ਰਹੇ ਹਾਂ ਇੱਥੇ ਕੋਲਡ ਹਾਲੋ ਸਾਈਡਰ ਮਿਲ ਹੈ ਸਟੋ ਦੇ ਵਿੱਚ। ਸੋ ਉਹ ਦੇਖਣ ਜਾ ਰਹੇ ਹਾਂ। ਸੋ ਸਟੋ ਇੱਥੋਂ ਥੋੜਾ ਅੱਗੇ ਸੀ ਜਿੱਥੇ ਅਸੀਂ ਇਨਫੋਰਮੇਸ਼ਨ ਲੈਣ ਗਏ ਸੀ। ਸੋ ਹੁਣ ਇੱਥੇ ਵਾਟਰਬਰੀ ਹੈ। ਸਨੀ ਕਹਿੰਦੇ ਕਿ ਹੈਗਾ ਸਟੋ ਦੇ ਨਾਲ ਹੀ ਹੈ ਪਰ ਇਹ ਵਾਟਰਬਰੀ ਟਾਊਨ ਹੈ। ਸੋ ਉੱਥੇ ਅਸੀਂ ਜਾ ਰਹੇ ਹਾਂ ਕੋਲਡ ਹਾਲੋ ਸਾਈਡਰ ਮਿਲ। ਉਹਦੇ ਨਾਲ ਹੀ ਅੱਗੇ ਬੈਨ ਐਂਡ ਜੈਰੀ ਦੀ ਫੈਕਟਰੀ ਹੈ ਤੇ ਆਈਸਕ੍ਰੀਮ ਵਗੈਰਾ ਬਣਦੀ ਤੇ ਟੂਰ ਵਗੈਰਾ ਦਿੰਦੇ ਆ। ਸਨੀ ਕਹਿੰਦੇ ਇੱਥੇ ਕਾਫੀ ਦੀ ਪਲੇਸ ਬੜੀ ਵਧੀਆ ਹੈ। ਪਹੁੰਚ ਗਏ ਅਸੀਂ ਕੋਲਡ ਹਾਲੋ ਸਾਈਡਰ ਮਿਲ ਤੇ। ਇੱਥੇ ਕੀ ਹਨੀ ਕਿੱਦਾਂ ਬਣਦਾ ਇੱਥੇ, ਹਨੀ ਬੀਜ਼ ਆ ਜਿਹੜਾ ਖਾਂਦੇ ਹੋ ਤੁਸੀਂ ਸ਼ਾਇਦ ਇਹ ਤਾਂ ਬਣਦਾ ਗਰੋਸ। ਕੌਣ ਵੀ ਦੇਖਣ ਨੂੰ ਗਰੋਸ ਲੱਗਦਾ, ਆਹੀ ਤੂੰ ਖਾਂਦਾ ਸਰਦੀਆਂ ਦੇ ਵਿੱਚ ਠੰਡ ਦੇ ਵਿੱਚ। ਇਹਦੇ ਨਾਲ ਤੈਨੂੰ ਕੋਲਡ ਤੋਂ ਆਰਾਮ ਆਉਂਦਾ। ਰਿਮੈਂਬਰ ਦਾ ਨਹੀਂ ਇੱਥੋਂ ਕੌਣ ਵੀ ਬਣਦਾ ਹਨੀ। ਇਹ ਹਨੀ ਬੀਜ਼ ਨੇ ਸਾਰੇ। ਰਿਮੈਂਬਰ ਕੁਈਨ ਵਰਕਰ ਦੀ, ਡਰੋਨਸ ਦੀ ਵਰਕਰ ਦੀ, ਸਾਰਿਆਂ ਦੀ ਡਿਫਰੈਂਟ ਜੌਬਸ ਹੁੰਦੀਆਂ ਨੇ। ਹਾਂ ਨਹੀਂ ਇਹ ਹੈ ਇੱਧਰ ਵਿਊਇੰਗ ਰੂਮ ਜਿੱਥੇ ਟੂਰ ਹੁੰਦੇ ਆ। ਸਾਈਡਰ ਕਿੱਦਾਂ ਬਣਦਾ ਇੱਥੇ। ਹਾਂ ਇਹ ਟੇਸਟਿੰਗ ਟੈਂਕ। ਤੁਸੀਂ ਇੱਥੇ ਇਹਨਾਂ ਦਾ ਫਰੈਸ਼ ਜਿਹੜਾ ਸਾਈਡਰ ਹੈ ਉਹ ਟੇਸਟ ਕਰ ਸਕਦੇ ਹੋ। How is it, Ekami? Good. ਇੱਥੇ ਇਹਨਾਂ ਨੇ ਸਾਰਾ ਲਿਖਿਆ ਹੋਇਆ ਪ੍ਰੋਸੈਸ ਐਪਲ ਸਾਈਡਰ ਬਣਾਉਣ ਦਾ ਕਿ ਫਰਸਟ ਕੀ ਕਰਨਾ ਹੈ, ਦੈਨ ਕੀ ਕਰਨਾ ਹੈ ਐਂਡ ਫਾਈਨਲੀ ਕਿੱਦਾਂ ਐਪਲ ਸਾਈਡਰ ਇੱਥੇ ਬਣਦਾ ਹੈ। ਟਰਸਟ ਮੀ ਆ ਐਪਲ ਸਾਈਡਰ ਇੰਨਾ ਡਿਲੀਸ਼ੀਅਸ ਹੈ ਨਾ, ਕੋਲਡ ਐਂਡ ਬਹੁਤ ਹੀ ਸਵੀਟ ਐਂਡ ਫਰੈਸ਼। ਇਟਸ ਵੈਰੀ ਨਾਈਸ। ਇੱਥੇ ਵੀ ਸਾਰੀ ਇਨਫੋਰਮੇਸ਼ਨ ਦਿੰਦੇ ਆ ਕਿ ਇਹ ਐਪਲਸ ਦਾ ਕੀ ਕਰਦੇ ਆ, ਸਾਈਡਰ ਕਿੱਦਾਂ ਬਣਾਉਂਦੇ ਆ, ਐਪਲ ਸਾਈਡਰ ਤੇ ਡੋਨਟਸ ਵਗੈਰਾ ਇੱਥੇ ਫਰੈਸ਼ ਬਣਦੇ ਆ। ਹਾਂ ਇੱਥੇ ਆ ਫਰੈਸ਼ ਡੋਨਟਸ, ਐਪਲ ਡੋਨਟਸ ਬਣਾਉਂਦੇ ਆ। ਲੁੱਕ ਇਹਦੇ ਵਿੱਚ ਬਣਾਉਂਦੇ ਆ ਸੀਦਾ ਉਹ ਬੈਟਰ ਬਣਾ ਲੈਂਦੇ ਆ ਤੇ ਇਹਦੇ ਵਿੱਚ ਪਾ ਕੇ ਕਿ ਫਰਾਈ ਕਰਦੇ ਆ ਫਿਰ ਉਹਨਾਂ ਨੂੰ। ਇਹਨਾਂ ਨੇ ਡੋਨਟਸ ਬਣਾ ਕੇ ਰੱਖ ਦਿੱਤੇ ਆ। ਲੈਜੈਂਡਰੀ ਸਾਈਡਰ ਡੋਨਟਸ। ਇਸ ਵਾਰ ਇਹਨਾਂ ਨੇ ਡੋਨਟਸ ਬਾਈ ਕੀਤੇ ਆ, ਫਰੈਸ਼ ਡੋਨਟਸ। ਦ ਬੋਰਨ ਲੰਚ ਐਂਡ ਟੇਸਟਿੰਗ ਰੂਮ। ਹੁਣ ਇੱਧਰ ਜਾ ਰਹੀ ਜਨਤਾ। ਹਾਊਜ਼ ਇਟ ਡੂਇੰਗ? ਗੁੱਡ। 3 ਗਲਾਸ ਐਪਲ ਸਾਈਡਰ ਦੇ ਪੀ ਕੇ
ਤੇ ਫਿਰ ਆਪਣਾ ਸਮਾਨ ਲੈ ਆਇਆ ਇੱਥੇ। ਨਹੀਂ ਆਹ ਕੀ ਹੈ? ਵਾਈਨ? ਨਹੀਂ ਸਾਈਡਰ ਡਰਿੰਕ। ਮੈਨੇ ਤਾਂ ਮੇਪਲ ਸਿਰਪ ਵੀ ਬਾਈ ਕੀਤਾ ਲੈ ਕੇ ਜਾਣ ਵਾਸਤੇ। ਤੋ ਅਸੀਂ ਕੋਲ ਦਾ ਹਾਲੋ ਸਾਈਡਰ ਮਿਲ ਜਾਏ ਆ। ਸਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਉੱਥੇ ਟੇਸਟ ਵਗੈਰਾ ਵੀ ਕਰਕੇ ਸਾਈਡਰ ਐਂਡ ਕਿੱਦਾਂ ਬਣਦਾ ਹੈ। ਡੋਨਟਸ ਵੀ ਬਹੁਤ ਸਵਾਦ ਸੀ। ਕਮੀਰ ਕਿੱਦਾਂ ਸੀ ਸਾਰਾ ਕੁਝ? ਵਧੀਆ ਸੀ। ਹੁਣ ਅਸੀਂ ਜਾ ਰਹੇ ਹਾਂ ਇੱਥੇ ਬੈਨ ਐਂਡ ਜੈਰੀਜ਼ ਦੀ ਫੈਕਟਰੀ ਆਈਸਕ੍ਰੀਮ ਦੀ, ਤੇ ਉੱਥੇ ਜਾ ਰਹੇ ਹਾਂ ਹੁਣ ਅਸੀਂ। ਪਹੁੰਚ ਗਏ ਆ ਬੈਨ ਐਂਡ ਜੈਰੀਜ਼। You cannot wait to taste ice cream, Kavanveer. ਵਾਹ, ਮਿੰਟ ਚਾਕਲੇਟ ਚਿਪਸ ਜਿਹੜੀ ਸੂਈ ਆ ਕੇ ਅੜ ਜਾਂਦੀ ਹੈ। ਲੈਟਸ ਸੀ ਹੋਰ ਵੀ ਕੁਝ ਟਰਾਈ ਕਰ ਲਿਆ ਕਰ ਕਦੀ। ਜਾ ਰਹੇ ਆ ਹੁਣ ਬੈਨ ਐਂਡ ਜੈਰੀਜ਼ ਦੀ ਫੈਕਟਰੀ 'ਚ। ਸਾਰੀ ਆਈਸਕ੍ਰੀਮ ਫੈਕਟਰੀ ਹੈ ਬੈਨ ਐਂਡ ਜੈਰੀਜ਼ ਦੀ। ਇੱਥੋਂ ਸਾਰੀ ਆਈਸਕ੍ਰੀਮ ਮਾਰ ਕੇ ਜਾਂਦੀ ਜਿਹੜੀ ਸਾਰੇ ਤੁਸੀਂ ਇੰਜੋਏ ਕਰਦੇ ਹੋ। ਦੀਆਂ ਟਿਕਟਸ ਅੰਦਰ ਜਾਣ ਨੂੰ। ਟੂਰ ਦੀ ਵੇਟ ਕਰਦੇ ਪਏ ਆ। ਇਹ ਬੜੇ ਵਧੀਆ ਇਹਨਾਂ ਦੇ ਇੱਥੇ ਮਲਟੀਪਲ ਚੋਇਸ ਕੁਐਸਚਨਸ ਆਉਂਦੇ ਆ ਨਾਲ ਕਿ ਜਿਹੜੇ ਤੁਸੀਂ ਆਨਸਰ ਕਰ ਸਕਦੇ ਹੋ। ਮਲਟੀਪਲ ਚੋਇਸ ਕੁਐਸਚਨ ਆਉਂਦੇ ਡਿਫਰੈਂਟ ਚੀਜ਼ਾਂ ਦੇ। ਵਾਰੀ ਆ ਗਈ ਸਾਡੇ ਟੂਰ ਦੀ। ਸਾਨੂੰ ਉੱਥੇ ਟਿਕਟ ਮਿਲੀ ਨਹੀਂ ਸੀ, ਪਰ ਮੁੰਡਾ ਬਹੁਤ ਵਧੀਆ ਉਹਨੇ ਸਾਡੀ ਹੈਲਪ ਕਰ ਦਿੱਤੀ ਹੈ। ਅੰਦਰ ਆ ਗਿਆ, ਸਾਰੀ ਇਨਫੋਰਮੇਸ਼ਨ ਦੇਣਗੇ ਕਿੱਦਾਂ ਆਈਸਕ੍ਰੀਮ ਬਣਦੀ ਹੈ। ਇਹ ਇਹਨਾਂ ਦੇ ਇਸ ਸਾਲ ਦੇ ਫਲੇਵਰ ਹੈ ਨਵੇਂ। ਇਹ ਚੇਂਜ ਕਰਦੇ ਆ। So think of them being in a room like this, adding a little more of this or a little more of that until they decided. Would you feel better if you got sweet cream and cookies? Oh, I like that expression so much. Sweet cream. All these flavors for tasting. Good job. Good job taken from the front. So I was asked if there were any flavors that, came in and went right out. ਕਿਹੜਾ ਫਲੇਵਰ ਹੈ? And if you should go to the flavor graveyard. It's up beyond the playground. Sweet cream cookies. It's where we flavor, and it only lasted about 3 weeks. Of course, there's a huge factory. A little tidbit is if you get a core ice cream for chocolate chip cookie dough, and tonight go. Type 5 flavors. Top 5 flavors. Nice. All right. ਸਾਰੀਆਂ ਆਈਸਕ੍ਰੀਮਸ ਟੈਸਟ ਹੋਈਆਂ ਨੇ ਇਹਨਾਂ ਦੀਆਂ। ਅਸੀਂ ਫੈਕਟਰੀ ਦੇ ਅੰਦਰ ਦੀ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਉਹਨਾਂ ਨੇ ਕਿਹਾ ਕਿ ਤੁਸੀਂ ਅੰਦਰ ਦੀ ਨਹੀਂ ਬਣਾ ਸਕਦੇ। फर्स्ट फ्लेवर है, सेकंड, थर्ड, फोर्थ, फिफ्थ, सिक्स्थ, सेवन्थ, एट्थ, नाइन्थ एंड 10th। ਇਹਨਾਂ ਵਿੱਚ ਤੁਸੀਂ ਦੱਸ ਸਕਦੇ ਹੋ ਕਿ ਤੁਹਾਡਾ ਫਲੇਵਰ ਕਿਹੜਾ ਵਧੀਆ ਹੈ, ਕਿਹੜਾ ਤੁਹਾਨੂੰ ਫਲੇਵਰ ਵਧੀਆ ਲੱਗਦਾ। ਇਹਨਾਂ ਦੀ ਗਿਫਟ ਸ਼ਾਪ ਹੈ। ਕੰਪਨੀ ਨੇ ਬੈਨ ਐਂਡ ਜੈਰੀ ਦੇ ਪੈਨਸਿਲਸ ਲਈਆਂ ਨੇ। ਇਹਨਾਂ ਦੀ ਪਲੇਗਰਾਉਂਡ ਵੀ ਹੈਗੀ ਹੈ। ਆਹੋ, ਮੈਂ ਕਿਹਾ ਇੱਥੇ ਗ੍ਰੇਵਯਾਰਡ 'ਚ ਕਿੱਥੇ ਆ ਗਏ ਹੋ? ਕਹਿੰਦੇ ਆਈਸਕ੍ਰੀਮ ਗ੍ਰੇਵਯਾਰਡ ਹੈ ਫਲੇਵਰਸ ਵਾਸਤੇ। ਇੱਥੇ ਹੁਣ ਸਨੀ ਨੂੰ ਫੋਨ ਆ ਗਿਆ, ਇੱਥੇ ਬੈਠ ਗਏ ਆ। ਆਈਸਕ੍ਰੀਮ ਫਲੇਵਰਸ ਦੀ ਗ੍ਰੇਵਯਾਰਡ ਬਣਾਈ ਹੈ ਕਿ ਜੀ ਇੱਥੇ ਗ੍ਰੇਵਯਾਰਡ ਦੀ ਮੈਨੂੰ ਕਹਾਣੀ ਸਮਝ ਨਹੀਂ ਆਈ ਸੀ। ਮੈਨੂੰ ਹੁਣੇ ਸਨੀ ਨੇ ਦੱਸਿਆ ਕਿ ਇੱਥੇ ਗ੍ਰੇਵਯਾਰਡ ਦਾ ਤਾਂ ਹੈ ਕਿ ਜਿਹੜੇ ਇਹਨਾਂ ਨੇ ਫਲੇਵਰਸ ਜਿਹੜੇ ਆ ਹੁਣ ਬਣਾਉਣੇ ਬੰਦ ਕਰ ਦਿੱਤੇ ਆ। ਕਿ ਜਿਹੜੇ ਆ ਪਹਿਲਾਂ ਬਣਾਉਂਦੇ ਸੀ ਲਾਈਕ ਕਿਸੇ ਇੱਕ ਈਅਰ ਤੋਂ ਲੈ ਕੇ ਕੁਛ ਈਅਰਸ ਤੱਕ, ਫਿਰ ਉਹ ਫਲੇਵਰ ਸਟਾਪ ਕਰ ਦਿੰਦੇ ਆ ਤੇ ਉਹ ਸਾਰੇ ਫਲੇਵਰਸ ਇਹਨਾਂ ਨੇ ਲਿਖੇ ਹੋਏ ਆ। ਇਹ ਫਲੇਵਰਸ ਦੀ ਗ੍ਰੇਵਯਾਰਡ ਹੈ। ਹੈ It'd be funny if the flavors are like below the grave. ਲੈ ਲਿਆ ਹੁਣ ਇਹਨਾਂ ਨੇ ਟੂਰ ਤੇ ਹੁਣ ਜਾ ਰਹੇ ਆ ਵਾਪਸ।